आई नो वीडियो काफ़ी लेट आ रही है बट फिर भी ਆਪਾਂ ਤੁਹਾਡੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਬਿਜ਼ਨਸ ਆਰਗੇਨਾਈਜੇਸ਼ਨ ਦੇ ਇੰਪੋਰਟੈਂਟ ਕੁਐਸਚਨ ਆਪਾਂ ਸਾਰੇ ਡਿਸਕਸ ਕਰੀਏ। ਹੁਣ ਆਪਾਂ ਸਟਾਰਟ ਕਰਾਂਗੇ ਸੈਕਸ਼ਨ ਸੀ ਨੂੰ। ਸੋ ਪਹਿਲਾ ਕੁਐਸਚਨ ਹੈ, ਐਕਸਪਲੇਨ ਦ ਲੋਕੇਸ਼ਨ ਆਫ ਐਨ ਇੰਡਸਟਰੀ, ਡਿਸਕ੍ਰਾਈਬ ਵੇਰੀਅਸ ਫੈਕਟਰਸ ਦੈਟ ਡਿਟਰਮਾਈਨ ਦ ਲੋਕੇਸ਼ਨ ਆਫ ਐਨ ਇੰਡਸਟਰੀ। ਲੋਕੇਸ਼ਨ ਆਫ ਐਨ ਇੰਡਸਟਰੀ ਦਾ ਕੀ ਮਤਲਬ ਹੈ? ਡਿਸਕ੍ਰਾਈਬ ਕਰੋ ਉਹ ਸਾਰੇ ਫੈਕਟਰਸ ਜੋ ਕਿ ਕਿਸੇ ਵੀ ਇੰਡਸਟਰੀ ਦੀ ਲੋਕੇਸ਼ਨ ਨੂੰ ਡਿਟਰਮਾਈਨ ਕਰਨ ਲਈ ਇੰਪੈਕਟ ਡਾਲਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਲੋਕੇਸ਼ਨ ਆਫ ਇੰਡਸਟਰੀ ਕੀ ਹੁੰਦੀ ਹੈ। ਸੋ ਲੋਕੇਸ਼ਨ ਆਫ ਐਨ ਇੰਡਸਟਰੀ ਰੈਫਰਸ ਟੂ ਦ ਸਪੈਸੀਫਿਕ ਜੀਓਗ੍ਰਾਫਿਕਲ ਪਲੇਸ, ਇੱਕ ਇੱਦਾਂ ਦੀ ਜੀਓਗ੍ਰਾਫਿਕਲ ਜਗ੍ਹਾ ਜਿੱਥੇ ਇੱਕ ਬਿਜ਼ਨਸ ਯੂਨਿਟ ਜਾਂ ਫਿਰ ਇੱਕ ਇੰਡਸਟਰੀ ਆਪਣਾ ਪਲਾਂਟ ਇਸਟੈਬਲਿਸ਼ ਕਰਦੀ ਹੈ। ਸਿਲੈਕਟਿੰਗ ਦ ਰਾਈਟ ਲੋਕੇਸ਼ਨ ਇਜ਼ ਕਰੂਸ਼ੀਅਲ ਬਿਕੋਜ਼ ਇਟ ਅਫੈਕਟਸ ਦ ਐਫੀਸ਼ੀਐਂਸੀ ਆਫ ਪ੍ਰੋਡਕਸ਼ਨ। ਇੱਕ ਲੋਕੇਸ਼ਨ ਨੂੰ ਸਿਲੈਕਟ ਕਰਨਾ ਬਹੁਤ ਹੀ ਇੰਪੋਰਟੈਂਟ ਕਰੂਸ਼ੀਅਲ ਰੋਲ ਪਲੇ ਕਰਦੀ ਹੈ ਕਿਉਂਕਿ ਉਹ ਇਫੈਕਟ ਕਰਦੀ ਹੈ ਪ੍ਰੋਡਕਸ਼ਨ ਦੀ ਐਫੀਸ਼ੀਐਂਸੀ ਨੂੰ, ਅਵੇਲੇਬਿਲਿਟੀ ਆਫ ਰਿਸੋਰਸਿਸ ਨੂੰ, ਕੋਸਟ ਆਫ ਆਪਰੇਸ਼ਨਸ ਨੂੰ, ਟਰਾਂਸਪੋਰਟੇਸ਼ਨ ਕਨਵੀਨੀਅੰਸ ਨੂੰ ਅਤੇ ਓਵਰਆਲ ਪ੍ਰੋਫਿਟੇਬਿਲਿਟੀ ਬਿਜ਼ਨਸ ਦੀ। ਅ ਸੁਟੇਬਲ ਲੋਕੇਸ਼ਨ ਇਨਸ਼ੋਰਸ ਈਜ਼ੀ ਅਸੈਸ ਟੂ ਰॉ ਮਟੀਰੀਅਲਸ, ਲੇਬਰ, ਮਾਰਕੀਟ, ਪਾਵਰ ਸਪਲਾਈ ਐਂਡ ਵੇਰੀਅਸ ਇਨਫਰਾਸਟਰਕਚਰ ਫੈਸਿਲਿਟੀਜ਼। ਇੱਕ ਜਿਹੜੀ ਸਹੀ ਸੁਟੇਬਲ ਲੋਕੇਸ਼ਨ ਹੁੰਦੀ ਹੈ ਉਹ ਕੀ ਇਨਸ਼ੋਰ ਕਰਦੀ ਹੈ? ਰॉ ਮਟੀਰੀਅਲਸ ਦਾ ਈਜ਼ੀ ਅਸੈਸ, ਲੇਬਰ ਦਾ ਈਜ਼ੀ ਅਸੈਸ, ਮਾਰਕੀਟ ਨੀਅਰਨੈਸ ਯਾਨੀ ਜਿਹਨੂੰ ਆਪਾਂ ਪ੍ਰੋਕਸੀਮਿਟੀ ਬੋਲਦੇ ਹਾਂ, ਪਾਵਰ ਸਪਲਾਈ ਦੀ ਅਵੇਲੇਬਿਲਿਟੀ, ਵੇਰੀਅਸ ਇਨਫਰਾਸਟਰਕਚਰ ਫੈਸਿਲਿਟੀਜ਼। Therefore, location decisions are long-term decisions and must be made carefully as shifting an industry later is costly and difficult. ਇੱਕ ਬਹੁਤ ਹੀ ਵਧੀਆ ਅਤੇ ਇੰਪੋਰਟੈਂਟ ਡਿਸੀਜ਼ਨ ਹੈ ਲੋਕੇਸ਼ਨ ਡਿਸਾਈਡ ਕਰਨਾ, ਕਿਉਂਕਿ ਇਹ ਲੌਂਗ ਟਰਮ ਡਿਸੀਜ਼ਨ ਹੈ। ਇਹਨੂੰ ਧਿਆਨ ਨਾਲ ਲੈਣਾ ਚਾਹੀਦਾ ਵੈ ਕਿਉਂਕਿ ਇੱਕ ਇੰਡਸਟਰੀ ਨੂੰ ਸ਼ਿਫਟ ਕਰਨਾ ਬਾਅਦ ਦੇ ਵਿੱਚ ਬਹੁਤ ਹੀ ਕੋਸਟਲੀ ਅਤੇ ਬਹੁਤ ਹੀ ਮੁਸ਼ਕਿਲ ਹੈ। ਹੁਣ ਗੱਲ ਕਰਦੇ ਹਾਂ, ਇੰਡਸਟਰੀਅਲ ਲੋਕੇਸ਼ਨ ਇਜ਼ ਇਨਫਲੂਐਂਸਡ ਬਾਈ ਵੇਰੀਅਸ ਇਕਨੋਮਿਕ, ਸੋਸ਼ਲ ਐਂਡ ਜੋਗ੍ਰਾਫਿਕਲ ਐਂਡ ਪੋਲੀਟੀਕਲ ਫੈਕਟਰਸ। ਦ ਮੇਨ ਫੈਕਟਰਸ ਆਰ, ਸੋ ਪਹਿਲਾ ਹੈ ਅਵੇਲੇਬਿਲਿਟੀ ਆਫ ਰॉ ਮਟੀਰੀਅਲਸ। ਰॉ ਮਟੀਰੀਅਲਸ ਦੀ ਕੀ ਅਵੇਲੇਬਿਲਿਟੀ ਹੈ? ਇੰਡਸਟਰੀਜ਼ ਦੈਟ ਰਿਕੁਆਇਰ ਹੈਵੀ, ਬਲਕੀ ਔਰ ਪੈਰੀਸ਼ੇਬਲ ਰॉ ਮਟੀਰੀਅਲਸ, ਇੱਦਾਂ ਦੀ ਇੰਡਸਟਰੀਜ਼ ਜਿਨ੍ਹਾਂ ਨੂੰ ਇੱਦਾਂ ਦੇ ਰॉ ਮਟੀਰੀਅਲਸ ਚਾਹੀਦੇ ਜਿਹੜੇ ਕਾਫੀ ਹੈਵੀ ਨੇ, ਮੀਨਸ ਉਹਨਾਂ ਨੂੰ ਟਰਾਂਸਪੋਰਟੇਸ਼ਨ ਕਰਨ 'ਚ ਲੱਦਣ 'ਚ ਕਾਫੀ ਮੁਸ਼ਕਿਲ ਆਏਗੀ, ਜਿਹੜੇ ਕਾਫੀ ਜਲਦੀ ਖ਼ਰਾਬ ਹੋ ਸਕਦੇ, ਟਰਾਂਸਪੋਰਟੇਸ਼ਨ ਦੇ ਵਿੱਚ ਹੀ ਖ਼ਰਾਬ ਹੋ ਜਾਣਗੇ, ਜਿਹੜੇ ਹੈਵੀ ਨੇ ਉਹ ਲੋਕੇਟ ਕੀਤੇ ਜਾਣੇ ਚਾਹੀਦੇ ਹੈ ਨੀਅਰ ਦ ਸੋਰਸ ਆਫ ਰॉ ਮਟੀਰੀਅਲ, ਜੋ ਕਿ ਟਰਾਂਸਪੋਰਟੇਸ਼ਨ ਕੋਸਟ ਨੂੰ ਰਿਡਿਊਸ ਕਰੇਗਾ ਅਤੇ ਇੰਸ਼ੋਰ ਕਰੇਗਾ ਅਨਇੰਟਰਪਟਡ ਸਪਲਾਈ। ਫॉर एग्जाम्पल शुगर मिल्स आर लोकेटेड नियर शुगर कैन प्रोड्यूसिंग एरियाज। शुगर चीनी निकालने वाले मिल्स उत्थे ही लोकेट किए जान जिथे गन्ने दे उगान जाए वाली जगह ने। नैक्सट है सप्लाई ऑफ लेबर। लेबर इज़ असेंशियल फॉर एवरी इंडस्ट्री। किसी भी इंडस्ट्री लिए लेबर बहुत ही असेंशियल चीज़ है। एरियाज वेयर स्किल्ड, अनस्किल्ड और टैक्नीकल लेबर इज़ ईजीली अवेलेबल। ਇੱਦਾਂ ਦੀ ਥਾਵਾਂ ਜਿੱਥੇ ਸਕਿਲਡ ਹੋ ਗਏ, ਅਨਸਕਿਲਡ ਹੋ ਗਏ, ਟੈਕਨੀਕਲ ਲੇਬਰ ਦੀ ਈਜ਼ੀ ਅਵੇਲੇਬਿਲਿਟੀ ਹੈ ਰੀਜ਼ਨੇਬਲ ਵੇਜਿਸ ਦੇ ਉੱਤੇ, ਉਹ ਇੰਡਸਟਰੀਅਲ ਯੂਨਿਟਸ ਨੂੰ ਅਟਰੈਕਟ ਕਰਦੇ ਨੇ। ਇੰਡਸਟਰੀਜ਼ ਲਾਈਕ ਟੈਕਸਟਾਈਲ, ਹੈਂਡੀਕ੍ਰਾਫਟ ਆਰ ਆਫਨ ਲੋਕੇਟਡ ਵਿਦ ਰੀਜਨਸ ਵਿਦ ਟ੍ਰੈਡੀਸ਼ਨਲ ਲੇਬਰ ਸਕਿੱਲਸ। ਜਿਹੜੀ ਟੈਕਸਟਾਈਲ ਅਤੇ ਹੈਂਡੀਕ੍ਰਾਫਟ ਇੰਡਸਟਰੀ ਨੇ ਨਾ, ਉਹ ਉੱਥੇ ਲੋਕੇਟ ਕੀਤੀਆਂ ਜਾਣਗੀਆਂ ਜਿੱਥੇ ਟ੍ਰੈਡੀਸ਼ਨਲ ਲੇਬਰ ਸਕਿੱਲਸ ਵਾਲੇ ਲੋਕ ਸਾਨੂੰ ਮਿਲਣਗੇ। ਨੈਕਸਟ ਹੈ ਅਵੇਲੇਬਿਲਿਟੀ ਆਫ ਪਾਵਰ ਐਂਡ ਐਨਰਜੀ। ਮੋਡਰਨ ਇੰਡਸਟਰੀਜ਼ ਰਿਕੁਆਇਰ ਕੰਟੀਨਿਊਸ ਪਾਵਰ ਸਪਲਾਈ। ਜਿਹੜੀਆਂ ਅੱਜ ਕੱਲ੍ਹ ਦੀ ਇੰਡਸਟਰੀਜ਼ ਹੈ ਉਹਨਾਂ ਨੂੰ ਕੰਟੀਨਿਊਸ ਪਾਵਰ ਸਪਲਾਈ ਦੀ ਜ਼ਰੂਰਤ ਹੈ। ਲੋਕੇਸ਼ਨਸ ਵਿਦ ਈਜ਼ੀ ਅਸੈਸ ਟੂ ਇਲੈਕਟ੍ਰੀਸਿਟੀ, ਕੋਲ, ਪੈਟਰੋਲੀਅਮ ਔਰ ਨੈਚੁਰਲ ਗੈਸ ਬਿਕਮ ਆਈਡੀਅਲ ਫॉर ਇੰਡਸਟਰੀਅਲ ਸੈਟਅਪਸ। ਸੋ ਉੱਦਾਂ ਦੀਆਂ ਥਾਵਾਂ ਜਿੱਥੇ ਇਲੈਕਟ੍ਰੀਸਿਟੀ, ਕੋਲ, ਪੈਟਰੋਲੀਅਮ, ਨੈਚੁਰਲ ਗੈਸ ਈਜ਼ੀਲੀ ਅਵੇਲੇਬਲ ਹੋਣ, ਉਹ ਅਟਰੈਕਟਿਵ ਸੈਟਅਪ ਹੈ ਇੰਡਸਟਰੀਜ਼ ਵਾਸਤੇ। ਪਾਵਰ ਸਟੋਰੇਜ ਕੈਨ ਇਨਕਰੀਜ਼ ਪ੍ਰੋਡਕਸ਼ਨ। ਪਾਵਰ ਜਿਹੜੀ ਸ਼ਾਰਟੇਜ ਹੈ ਉਹ ਕੈਨ ਕਰ ਸਕਦੀ ਹੈ ਪ੍ਰੋਡਕਸ਼ਨ ਕੋਸਟ ਨੂੰ। ਜਿੱਥੇ ਪਾਵਰ ਦੀ ਜ਼ਿਆਦਾ ਅਵੇਲੇਬਿਲਿਟੀ ਨਹੀਂ ਹੁੰਦੀ ਉੱਥੇ ਦੀ ਪ੍ਰੋਡਕਸ਼ਨ ਕੋਸਟ ਜ਼ਿਆਦਾ ਹੋਏਗੀ ਅਤੇ ਐਫੀਸ਼ੀਐਂਸੀ ਰਿਡਿਊਸਡ ਹੋਏਗੀ। ਹੁਣ ਨੈਕਸਟ ਆਪਾਂ ਪੁਆਇੰਟ ਕਰਦੇ ਹਾਂ ट्रांसपोर्ट एंड कम्युनिकेशन फैसिलिटीज़। एफिशिएंट ट्रांसपोर्ट फैसिलिटीज़ सच एज रोड्स, रेलवेज, पोर्ट्स एंड एयरपोर्ट्स। ਹੁਣ ਜੇ ਵਧੀਆ ਟਰਾਂਸਪੋਰਟੇਸ਼ਨ ਫੈਸਿਲਿਟੀਜ਼ ਹੋਣਗੀਆਂ ਜਿੱਦਾਂ ਕਿ ਸੜਕਾਂ, ਰੇਲਵੇਜ਼, ਪੋਰਟਸ, ਏਅਰਪੋਰਟਸ, ਉਹ ਮਦਦ ਕਰਦੇ ਹੈ ਰॉ ਮਟੀਰੀਅਲਸ ਦੇ ਮੂਵਮੈਂਟ ਨੂੰ ਅਤੇ ਫਿਨਿਸ਼ ਗੁੱਡਸ ਦੇ ਸਮੂਥ ਮੂਵਮੈਂਟ ਨੂੰ। Good communication system enables coordination with supplier, customer and market। ਜੇ ਤੁਹਾਡੀ ਕਮਿਊਨੀਕੇਸ਼ਨ ਸਕਿੱਲਸ ਵਧੀਆ ਰਹਿਣਗੀਆਂ ਅਤੇ ਉਹਦੇ ਨਾਲ ਕੀ ਹੋਏਗਾ, ਸਪਲਾਇਰਸ ਦੇ ਨਾਲ, ਕਸਟਮਰਸ ਦੇ ਨਾਲ ਅਤੇ ਮਾਰਕੀਟ ਦੇ ਵਿੱਚ ਤੁਹਾਡੀ ਵਧੀਆ ਕੋਆਰਡੀਨੇਸ਼ਨ ਬਣੀ ਰਹੇਗੀ। ਇੰਡਸਟਰੀਜ਼ ਪ੍ਰੈਫਰ ਲੋਕੇਸ਼ਨ ਵਿਦ ਵੈਲ ਡਿਵੈਲਪਡ ਟਰਾਂਸਪੋਰਟ ਨੈਟਵਰਕਸ। ਇੰਡਸਟਰੀਜ਼ ਉਹਨਾਂ ਥਾਵਾਂ ਨੂੰ
ਚੂਜ਼ ਕਰਦੀ ਹੈ ਜਿਹਦੇ ਵਿੱਚ ਵੈਲ ਡਿਵੈਲਪ ਟਰਾਂਸਪੋਰਟ ਨੈਟਵਰਕ ਕ੍ਰੀਏਟ ਕੀਤਾ ਜਾਵੇ ਹੋਇਆ ਹੋਵੇ। ਨੀਅਰਨੈਸ ਟੂ ਮਾਰਕੀਟ, ਇੰਡਸਟਰੀਜ਼ ਪ੍ਰੋਡਿਊਸਿੰਗ ਗੁੱਡਸ ਫॉर ਲਾਰਜ ਮਾਰਕੀਟ ਬੈਨੀਫਿਟ ਫਰੋਮ ਬੀਇੰਗ ਕਲੋਜ਼ ਟੂ ਮੇਜਰ ਕੰਜ਼ੰਪਸ਼ਨ ਸੈਂਟਰਸ। ਜਿਹੜੀਆਂ ਇੰਡਸਟਰੀਜ਼ ਪ੍ਰੋਡਿਊਸ ਕਰਦੀਆਂ ਨੇ ਗੁੱਡਸ ਨੂੰ ਲਾਰਜ ਮਾਰਕੀਟ ਦੇ ਵਿੱਚੋਂ ਬੈਨੀਫਿਟ ਲੈਂਦੀਆਂ ਨੇ ਕਿਉਂਕਿ ਉਹ ਮੇਜਰ ਕੰਜ਼ੰਪਸ਼ਨ ਸੈਂਟਰਸ ਦੇ ਨੇੜੇ ਨੇ। ਲੋਕੇਟਿੰਗ ਨੀਅਰ ਦ ਮਾਰਕੀਟ ਰਿਡਿਊਸਿਸ ਡਿਸਟਰੀਬਿਊਸ਼ਨ ਕੋਸਟ, ਜੇ ਆਪਾਂ ਮਾਰਕੀਟ ਦੇ ਨਜ਼ਦੀਕ ਲੋਕੇਟ ਕਰਦੇ ਹਾਂ ਇਹ ਸਾਡੀ ਡਿਸਟਰੀਬਿਊਸ਼ਨ ਕੋਸਟ ਨੂੰ ਰਿਡਿਊਸ ਕਰੇਗਾ। ਜੇ ਆਪਾਂ ਦੇਖੋ ਰॉ ਮਟੀਰੀਅਲਸ ਕੋਲ ਆਪਣਾ ਸੈਟਅਪ ਕਰਾਂਗੇ ਸਾਡੀ ਪ੍ਰੋਡਕਸ਼ਨ ਕੋਸਟ ਰਿਡਿਊਸ ਹੋਏਗੀ। ਜੇ ਆਪਾਂ ਮਾਰਕੀਟ ਦੇ ਕੋਲ ਜਾਵਾਂਗੇ ਸਾਡੀ ਡਿਸਟਰੀਬਿਊਸ਼ਨ ਕੋਸਟ ਰਿਡਿਊਸ ਹੋਏਗੀ। ਅਵੋਇਡ ਕਰੇਗਾ ਡਿਲੇਜ਼ ਨੂੰ ਅਤੇ ਹੈਲਪ ਕਰੇਗਾ ਅੰਡਰਸਟੈਂਡ ਕਰਨ ਲਈ ਕੰਜ਼ਿਊਮਰ ਡਿਮਾਂਡ ਨੂੰ ਜਲਦੀ ਤੋਂ ਜਲਦੀ। ਐਗਜ਼ਾਮਪਲ ਹੈ ਕੰਜ਼ਿਊਮਰ ਗੁੱਡ ਇੰਡਸਟਰੀ ਪ੍ਰੈਫਰ ਅਰਬਨ ਏਰੀਆਜ਼, ਉਹ ਇੱਦਾਂ ਦੀ ਥਾਵਾਂ 'ਚ ਜਾਏਗਾ ਜਿੱਥੇ ਅਮੀਰ ਲੋਕ ਜ਼ਿਆਦਾ ਰਹਿੰਦੇ ਹੋਣਗੇ। ਹੁਣ ਛੋਟਾ ਪੁਆਇੰਟ ਆਉਂਦਾ ਹੈ ਫਾਈਨੈਂਸ਼ੀਅਲ ਐਂਡ ਬੈਂਕਿੰਗ ਫੈਸਿਲਿਟੀਜ਼। ਇੰਡਸਟਰੀਜ਼ ਰਿਕੁਆਇਰ ਫਾਈਨੈਂਸ ਫॉर ਕੈਪੀਟਲ ਇਨਵੈਸਟਮੈਂਟ, ਜਿਹੜੀਆਂ ਇੰਡਸਟਰੀਜ਼ ਹੈ ਉਹਨਾਂ ਨੂੰ ਫਾਈਨੈਂਸ ਦੀ ਜ਼ਰੂਰਤ ਹੈ ਕੈਪੀਟਲ ਇਨਵੈਸਟਮੈਂਟ ਕਰਨ ਲਈ ਐਂਡ ਡੇ ਟੂ ਡੇ ਆਪਰੇਸ਼ਨਸ ਕਰਨ ਲਈ। ਏਰੀਆਜ਼ ਵਿਦ ਈਜ਼ੀ ਅਵੇਲੇਬਿਲਿਟੀ ਆਫ ਬੈਂਕਸ, financial institutions and supportive credit facilities are more attractive for industrial location। ਇੱਦਾਂ ਦੇ ਏਰੀਆਜ਼ ਜਿੱਥੇ ਸਾਨੂੰ ਬੈਂਕਸ, ਫਾਈਨੈਂਸ਼ੀਅਲ ਇੰਸਟੀਟਿਊਸ਼ਨ, ਸਪੋਰਟਿਵ ਕ੍ਰੈਡਿਟ ਫੈਸਿਲਿਟੀ ਜਲਦੀ ਮਿਲ ਸਕਦੀ ਹੈ ਉਹ ਅਟਰੈਕਟ ਕਰਨਗੇ ਇੰਡਸਟਰੀਅਲ ਲੋਕੇਸ਼ਨ ਨੂੰ। ਹੁਣ ਨੈਕਸਟ ਪੁਆਇੰਟ ਆਉਂਦਾ ਹੈ ਗਵਰਨਮੈਂਟ ਪੋਲਿਸੀਜ਼। ਗਵਰਨਮੈਂਟ ਇਨਸੈਂਟਿਵ ਜਿੱਦਾਂ ਕਿ ਟੈਕਸ ਕੰਸੈਸ਼ਨ, ਸਬਸਿਡੀਜ਼, ਟਰਾਂਸਪੋਰਟ ਰਿਬੇਟਸ, ਐਸਟੈਬਲਿਸ਼ ਸਪੈਸ਼ਲ ਇਕਨੋਮਿਕ ਜ਼ੋਨਸ ਇਨਫਲੂਐਂਸ ਕਰਦੇ ਆ ਇੰਡਸਟਰੀਅਲ ਲੋਕੇਸ਼ਨ ਨੂੰ। ਰਿਸਟ੍ਰਿਕਸ਼ਨਸ ਜਿੱਦਾਂ ਕਿ ਪੋਲਿਊਸ਼ਨ ਕੰਟਰੋਲ ਲਾਜ਼, ਜ਼ੋਨਿੰਗ ਰੈਗੂਲੇਸ਼ਨਸ ਆਲਸੋ ਗਾਈਡ ਇੰਡਸਟਰੀਜ਼ ਟੂ ਸਪੈਸੀਫਿਕ ਏਰੀਆਜ਼। ਇੰਡਸਟਰੀਜ਼ ਨੂੰ ਗਾਈਡ ਕਰਦੀਆਂ ਨੇ ਕਿ ਉਹਨਾਂ ਨੇ ਕਿਹੜੇ ਕਿਹੜੇ ਏਰੀਆਜ਼ ਦੇ ਵਿੱਚ ਸੈਟਅਪ ਨਹੀਂ ਹੋਣਾ ਕਿਉਂਕਿ ਉੱਥੇ ਪੋਲਿਊਸ਼ਨ ਕੰਟਰੋਲ ਲਾਜ਼ ਬਹੁਤ ਜ਼ਿਆਦਾ ਨੇ, ਜ਼ੋਨਿੰਗ ਰੈਗੂਲੇਸ਼ਨਸ ਬਹੁਤ ਜ਼ਿਆਦਾ ਨੇ। ਨੈਕਸਟ ਹੈ ਅਵੇਲੇਬਿਲਿਟੀ ਆਫ ਲੈਂਡ ਐਂਡ ਕਾਸਟ ਆਫ ਸਾਈਟ। ਇੰਡਸਟਰੀਜ਼ ਨੀਡ ਐਡਿਕੁਏਟ ਲੈਂਡ ਫॉर ਬਿਲਡਿੰਗਸ, ਮਸ਼ੀਨਰੀ, ਸਟੋਰੇਜ ਐਂਡ ਫਿਊਚਰ ਐਕਸਪੈਂਸ਼ਨ। ਇੰਡਸਟਰੀਜ਼ ਨੂੰ ਕਾਫੀ ਵਧੀਆ ਅਮਾਊਂਟ 'ਚ ਲੈਂਡ ਦੀ ਜ਼ਰੂਰਤ ਹੁੰਦੀ ਹੈ ਆਪਣੀ ਬਿਲਡਿੰਗ ਸੈਟਅਪ ਕਰਨ ਲਈ, ਮਸ਼ੀਨਰੀ ਰੱਖਣ ਲਈ, ਸਟੋਰੇਜ ਲਈ, ਫਿਊਚਰ ਐਕਸਪੈਂਡ ਕਰਨ ਲਈ। ਦ ਕੋਸਟ, ਸ਼ੇਪ ਐਂਡ ਸੁਟੇਬਿਲਿਟੀ ਆਫ ਲੈਂਡ ਅਫੈਕਟ ਲੋਕੇਸ਼ਨ ਡਿਸੀਜ਼ਨ। ਜਿਹੜੀ ਕੋਸਟ ਹੁੰਦੀ ਹੈ ਜਾਂ ਫਿਰ ਜਿਹੜੀ ਸ਼ੇਪ ਹੈ ਜਾਂ ਫਿਰ ਜਿਹੜੀ ਲੈਂਡ ਦੀ ਸੂਟੇਬਿਲਿਟੀ ਹੈ ਉਹ ਅਫੈਕਟ ਕਰਦੀ ਹੈ ਡਿਸੀਜ਼ਨ ਨੂੰ। ਲਾਰਜ ਇੰਡਸਟਰੀਜ਼ ਪ੍ਰੈਫਰ ਏਰੀਆਜ਼ ਵਿਦ ਲੈਂਡ ਇਜ਼ ਅਵੇਲੇਬਲ ਐਟ ਲੋਅਰ ਕੋਸਟ। ਜਿਹੜੀ ਵੱਡੀਆਂ ਵੱਡੀਆਂ ਇੰਡਸਟਰੀਜ਼ ਹੈ ਉਹ ਏਰੀਆ ਪ੍ਰੈਫਰ ਕਰਦੀਆਂ ਨੇ ਜਿੱਥੇ ਸਾਨੂੰ ਲੈਂਡ ਕਾਫੀ ਸਸਤੀ ਅਮਾਊਂਟ ਸਸਤੀ ਲੋਅਰ ਕੋਸਟ 'ਤੇ ਸਾਨੂੰ ਅਵੇਲੇਬਲ ਹੋ ਜਾਵੇ। ਨੈਕਸਟ ਹੈ ਕਲਾਈਮੇਟ ਐਂਡ ਇਨਵਾਇਰਮੈਂਟਲ ਕੰਡੀਸ਼ਨਸ। ਫੇਵਰੇਬਲ ਕਲਾਈਮੇਟ ਇੰਪਰੂਵਸ ਲੇਬਰ ਪ੍ਰੋਡਕਟਿਵਿਟੀ ਐਂਡ ਰਿਡਿਊਸਿਸ ਆਪਰੇਸ਼ਨਲ ਚੈਲੰਜਸ। ਜੇ ਕਲਾਈਮੇਟ ਸਾਡੇ ਲਈ ਫੇਵਰੇਬਲ ਹੈ ਸਾਡੀ ਲੇਬਰ ਕੀ ਹੋਏਗੀ, ਪ੍ਰੋਡਕਟਿਵ ਹੋਏਗੀ, ਆਪਰੇਸ਼ਨਲ ਚੈਲੰਜਸ ਘੱਟ ਹੋਣਗੇ। ਜਿੱਦਾਂ ਕਿ ਕਈ ਵਾਰੀ ਸਾਨੂੰ ਚੈਲੰਜਸ ਆ ਸਕਦੇ ਆ ਕਿ ਸਾਡੀ ਲੇਬਰ ਵਧੀਆ ਨਹੀਂ ਹੈਗੀ, ਸਾਡਾ ਕੰਮ ਡਿਲੇ ਹੋ ਰਿਹਾ ਜਾਂ ਫਿਰ ਕੰਮ ਸਹੀ ਨਹੀਂ ਹੋ ਰਿਹਾ, ਐਕੂਰੇਟ ਨਹੀਂ ਹੋ ਰਿਹਾ। ਸਮ ਇੰਡਸਟਰੀਜ਼ ਰਿਕੁਆਇਰ ਸਪੈਸੀਫਿਕ ਕਲਾਈਮੈਟਿਕ ਕੰਡੀਸ਼ਨਸ। ਕਈਆਂ ਨੂੰ ਇੱਦਾਂ ਦੀਆਂ ਕਲਾਈਮੈਟਿਕ ਕੰਡੀਸ਼ਨ ਚਾਹੀਦੀਆਂ ਹੁੰਦੀਆਂ ਸੱਚ ਐਸ ਕਾਟਨ ਟੈਕਸਟਾਈਲ ਵਿਚ ਪ੍ਰੈਫਰ ਹਿਊਮਿਡ ਕਲਾਈਮੇਟ ਟੂ ਪ੍ਰੀਵੈਂਟ ਥ੍ਰੈਡ ਬ੍ਰੇਕੇਜ। ਕਾਟਨ ਟੈਕਸਟਾਈਲ ਨੂੰ ਕੀ ਚਾਹੀਦੀ, ਹਿਊਮਿਡ ਕਲਾਈਮੇਟ ਚਾਹੀਦੀ ਹੈ ਜਿਸ ਦੇ ਨਾਲ ਜਿਹੜੀ ਥ੍ਰੈਡ ਹੈ ਉਹ ਬ੍ਰੇਕੇਜ ਤੋਂ ਪ੍ਰੀਵੈਂਟ ਹੋ ਜਾਵੇ, ਉਹ ਟੁੱਟੇ ਨਾ, ਰਾਈਟ। ਸੋ ਹਿਊਮਿਡ ਕਲਾਈਮੇਟ ਚਾਹੀਦੀ ਹੁੰਦੀ ਕਾਟਨ ਟੈਕਸਟਾਈਲ ਨੂੰ। ਹੁਣ ਆਪਾਂ ਗੱਲ ਕਰੀਏ ਅੱਗੇ ਤਾਂ ਇਨਫਰਾਸਟਰਕਚਰ ਐਂਡ ਸਪੋਰਟਿੰਗ ਸਰਵਿਸਿਜ਼। ਹੁਣ ਜਿਹੜੀਆਂ ਇੰਡਸਟਰੀਜ਼ ਨੇ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਗੁੱਡ ਇਨਫਰਾਸਟਰਕਚਰ ਦੀ ਜਿੱਦਾਂ ਕਿ ਵਾਟਰ ਸਪਲਾਈ, ਡਰੇਨੇਜ, ਟੈਲੀਕਮਿਊਨੀਕੇਸ਼ਨ, ਬੈਂਕਿੰਗ, ਵੇਅਰ ਹਾਊਸਿਸ ਅਤੇ ਰਿਪੇਅਰ ਸਰਵਿਸਿਜ਼। ਇੰਡਸਟਰੀਜ਼ ਏਰੀਆ ਵਿਦ ਡਿਵੈਲਪ ਇਨਫਰਾਸਟਰਕਚਰ ਰਿਡਿਊਸਿਸ ਆਪਰੇਟਿੰਗ ਕੋਸਟ ਆਫ ਐਂਟਰਪ੍ਰਾਈਜ਼। ਇੱਦਾਂ ਦੀ ਥਾਵਾਂ ਜਿੱਥੇ ਇਨਫਰਾਸਟਰਕਚਰ ਅਵੇਲੇਬਲ ਕਾਫੀ ਸਾਨੂੰ ਵਧੀਆ ਅਮਾਊਂਟ ਦੇ ਵਿੱਚ ਹੈ, ਡਿਵੈਲਪਮੈਂਟ ਹੈਗਾ ਆਲਰੇਡੀ, ਉੱਥੇ ਜਿਹੜੀ ਆਪਰੇਟਿੰਗ ਕੋਸਟ ਹੈ ਐਂਟਰਪ੍ਰਾਈਜ਼ ਨੂੰ ਸੈਟਅਪ ਕਰਨ ਦੀ ਉਹ ਘੱਟ ਹੋਵੇਗੀ। ਹੁਣ ਨੈਕਸਟ ਪੁਆਇੰਟ ਆਉਂਦਾ ਇੰਡਸਟਰੀਅਲ ਪੋਲਿਸੀ ਐਂਡ ਲੋਕਲ ਲਾਜ਼। ਜਿਹੜੀ ਇੰਡਸਟਰੀਅਲ ਪੋਲਿਸੀਜ਼ ਇੰਟਰੋਡਿਊਸ ਕਰਦਾ ਸੈਂਟਰ ਜਾਂ ਫਿਰ ਸਟੇਟ ਗਵਰਨਮੈਂਟ ਰਿਗਾਰਡਿੰਗ ਲਾਇਸੈਂਸਿਸ, ਲੈਂਡ ਐਕੁਜ਼ੀਸ਼ਨ, environmental clearance and industrial development zones strongly influence the choice of location। ਆ ਵੀ ਬਹੁਤ ਵੱਡਾ ਇੰਪੈਕਟ ਡਾਲਦਾ ਲੋਕੇਸ਼ਨ ਦੀ ਚੋਇਸ ਕਰਨ ਦੇ ਵਿੱਚ। ਨੈਕਸਟ ਹੈ ਕਮਿਊਨਿਟੀ ਐਂਡ ਸੋਸ਼ਲ ਫੈਕਟਰਸ। ਇੰਡਸਟਰੀਅਲਿਸਟ ਆਲਸੋ ਕੰਸੀਡਰ ਸੋਸ਼ਲ ਇਨਵਾਇਰਮੈਂਟ। ਜਿਹੜੇ ਇੰਡਸਟਰੀਅਲਿਸਟ ਨੇ ਉਹ ਕੰਸੀਡਰ ਕਰਦੇ ਨੇ ਸੋਸ਼ਲ ਇਨਵਾਇਰਮੈਂਟ ਨੂੰ ਵੀ, ਲਿਵਿੰਗ ਕੰਡੀਸ਼ਨਸ ਨੂੰ ਵੀ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਵੀ, ਹਸਪੀਟਲਸ, ਹਾਊਸਿੰਗ ਫੈਸਿਲਿਟੀਜ਼ ਅਤੇ ਰੀਕ੍ਰੀਏਸ਼ਨਲ ਐਮਿਨਿਟੀਜ਼ ਨੂੰ ਆਪਣੇ ਵਰਕਰਸ ਦੇ ਲਈ ਅਤੇ ਮੈਨੇਜੀਰੀਅਲ ਸਟਾਫ ਦੇ ਲਈ। ਹੁਣ ਆਪਾਂ ਮੂਵ ਔਨ ਕਰਦੇ ਹਾਂ ਨੈਕਸਟ ਦੇ ਉੱਤੇ। ਨੈਕਸਟ ਹੈ ਕੰਪੀਟੀਸ਼ਨ ਐਂਡ ਐਕਸਟਰਨਲ ਇਕਨੋਮੀਜ਼। ਮੈਨੀ ਇੰਡਸਟਰੀਜ਼ ਪ੍ਰੈਫਰ ਟੂ ਲੋਕੇਟ ਨੀਅਰ ਐਗਜ਼ਿਸਟਿੰਗ ਇੰਡਸਟਰੀਅਲ ਏਰੀਆਜ਼।
ਬਹੁਤ ਸਾਰੀਆਂ ਇੰਡਸਟਰੀਜ਼ ਪ੍ਰੈਫਰ ਕਰਦੀਆਂ ਨੇ ਉੱਥੇ ਲੋਕੇਟ ਕੀਤੀਆਂ ਜਾਣ ਜਿੱਥੇ ਆਲਰੇਡੀ ਇੰਡਸਟਰੀਅਲ ਏਰੀਆ ਲੋਕੇਟਡ ਹੈ, ਟੂ ਗੇਨ ਐਡਵਾਂਟੇਜ ਲਾਈਕ ਟ੍ਰੇਨਡ ਲੇਬਰ, ਜਿੱਥੇ ਲੇਬਰ ਹੀ ਟ੍ਰੇਨਡ ਸਾਨੂੰ ਮਿਲੇ, ਕਾਮਨ ਸਰਵਿਸਿਜ਼ ਸਾਨੂੰ ਮਿਲਣ, ਸਪਲਾਇਰ ਜ਼ੋਨ, ਇਨਫਰਾਸਟਰਕਚਰ ਫੈਸਿਲਿਟੀਜ਼ ਹੋਵੇ, ਜੋ ਕਿ ਕ੍ਰੀਏਟ ਕਰਦਾ ਸਾਡੀ ਇੰਡਸਟਰੀਅਲ ਕਲਸਟਰ ਨੂੰ ਅਤੇ ਰਿਡਿਊਸ ਕਰਦਾ ਕੋਸਟ ਨੂੰ ਥਰੂ ਐਕਸਟਰਨਲ ਇਕਨੋਮੀਜ਼। ਇਸ ਐਕਸਟਰਨਲ ਇਕਨੋਮੀਜ਼ ਨੂੰ ਯੂਜ਼ ਕਰਕੇ ਸਾਡਾ ਇੰਡਸਟਰੀਅਲ ਜਿਹੜਾ ਕਲਸਟਰ ਹੈ ਉਹ ਨਹੀਂ ਹੋਏਗਾ, ਇੰਡਸਟਰੀਅਲ ਕਲਸਟਰ ਨਹੀਂ ਕ੍ਰੀਏਟ ਹੋਏਗਾ, ਇੰਡਸਟਰੀਅਲ ਕਲਸਟਰ ਕ੍ਰੀਏਟ ਕਰਦਾ ਅਤੇ ਜਿਹੜੀ ਕੋਸਟ ਹੈ ਉਹਨੂੰ ਰਿਡਿਊਸ ਕਰਦਾ। ਸੋ ਇਨ ਦ ਨਟਸ਼ੈਲ ਵੀ ਕੈਨ ਸੇ ਚੂਜ਼ਿੰਗ ਦ ਰਾਈਟ ਲੋਕੇਸ਼ਨ ਫॉर ਐਨ ਇੰਡਸਟਰੀ ਇਜ਼ ਅ ਸਟ੍ਰੈਟੇਜਿਕ ਡਿਸੀਜ਼ਨ। ਇੱਕ ਲੋਕੇਸ਼ਨ ਨੂੰ ਚੂਜ਼ ਕਰਨਾ ਇੱਕ ਸਟ੍ਰੈਟੇਜਿਕ ਡਿਸੀਜ਼ਨ ਹੈ ਜੋ ਕਿ ਇੰਪੈਕਟ ਡਾਲਦਾ ਸਾਡੀ ਕੋਸਟ ਦੇ ਉੱਤੇ, ਐਫੀਸ਼ੀਐਂਸੀ ਦੇ ਉੱਤੇ, ਸਪਲਾਈ ਚੇਨ ਦੇ ਉੱਤੇ, ਲੌਂਗ ਟਰਮ ਗਰੋਥ ਦੇ ਉੱਤੇ। ਇੱਕ ਸੁਟੇਬਲ ਸਾਈਟ ਜਿਹੜੀ ਹੈ ਉਹ ਕੰਬਾਈਨ ਕਰਦੀ ਹੈ ਅਵੇਲੇਬਿਲਿਟੀ ਆਫ ਰॉ ਮਟੀਰੀਅਲਸ, ਲੇਬਰ, ਪਾਵਰ, ਟਰਾਂਸਪੋਰਟ, ਇਨਫਰਾਸਟਰਕਚਰ ਐਂਡ ਫੇਵਰੇਬਲ ਗਵਰਨਮੈਂਟ policies. Hence, industrialists analyze all relevant factors before finalizing location to ensure the maximum profitability. ਇਸ ਲਈ ਇੰਡਸਟਰੀਅਲਿਸਟ ਨੂੰ ਐਨਾਲਾਈਜ਼ ਕਰਨੀਆਂ ਚਾਹੀਦੀਆਂ ਸਾਰੀਆਂ ਰੈਲੇਵੈਂਟ ਫੈਕਟਰਸ ਇੱਕ ਲੋਕੇਸ਼ਨ ਨੂੰ ਫਾਈਨਲਾਈਜ਼ ਕਰਨ ਤੋਂ ਪਹਿਲਾਂ, ਜੋ ਕਿ ਇਨਸ਼ੋਰ ਕਰਦਾ ਸਾਡੀ ਪ੍ਰੋਫਿਟੇਬਿਲਿਟੀ ਨੂੰ, ਸਮੂਥ ਫੰਕਸ਼ਨਿੰਗ ਨੂੰ ਬਿਜ਼ਨਸ ਦੀ। ਹੁਣ ਨੈਕਸਟ ਕੁਐਸਚਨ 'ਤੇ ਆਪਾਂ ਮੂਵ ਔਨ ਕਰਦੇ ਹਾਂ। ਸੋ ਨੈਕਸਟ ਕੁਐਸਚਨ ਹੈ ਸਾਡਾ, discuss in detail the priority of large scale operations as compared to small scale operations for industry। की ज़रूरत है लार्ज स्केल operations की small scale operations के comparison ते। So industrial units may operate on either on large scale or small scale। ਜਿਹੜੀ ਇੰਡਸਟਰੀਜ਼ ਹੈ ਉਹ ਜਾਂ ਤਾਂ ਲਾਰਜ ਸਕੇਲ ਪ੍ਰੋਡਿਊਸ ਕਰ ਸਕਦੀਆਂ ਨੇ ਜਾਂ ਫਿਰ ਆਪਰੇਟ ਕਰ ਸਕਦੀਆਂ ਜਾਂ ਫਿਰ ਸਮਾਲ ਸਕੇਲ ਆਪਰੇਟ ਕਰ ਸਕਦੀਆਂ, ਡਿਪੈਂਡਿੰਗ ਔਨ ਦ ਵੋਲਿਊਮ ਆਫ ਪ੍ਰੋਡਕਸ਼ਨ, ਕੈਪੀਟਲ ਇਨਵੈਸਟਮੈਂਟ, ਮੈਨ ਪਾਵਰ ਐਂਡ ਮਾਰਕੀਟ ਕਵਰੇਜ। ਜੋ ਕਿਹਦੇ 'ਤੇ ਨਿਰਭਰ ਕਰਦਾ, ਪ੍ਰੋਡਕਸ਼ਨ ਦੀ ਵੋਲਿਊਮ ਦੇ ਉੱਤੇ, ਕੈਪੀਟਲ ਦੀ ਇਨਵੈਸਟਮੈਂਟ ਦੇ ਉੱਤੇ, ਮੈਨ ਪਾਵਰ ਅਵੇਲੇਬਿਲਿਟੀ ਦੇ ਉੱਤੇ, ਮਾਰਕੀਟ ਕਵਰੇਜ ਦੇ ਉੱਤੇ। ਇਨ ਟੂਡੇਜ਼ ਇੰਡਸਟਰੀਅਲ ਇਨਵਾਇਰਮੈਂਟ, ਅੱਜ ਦੇ ਇੰਡਸਟਰੀਅਲ ਇਨਵਾਇਰਮੈਂਟ ਦੇ ਵਿੱਚ ਜਿਹੜਾ ਲਾਰਜ ਸਕੇਲ ਆਪਰੇਸ਼ਨਸ ਹੈ ਉਹਨੂੰ ਜ਼ਿਆਦਾ ਪ੍ਰਾਇਓਰਿਟੀ ਦਿੱਤੀ ਜਾਂਦੀ ਹੈ ਸਮਾਲ ਸਕੇਲ ਆਪਰੇਸ਼ਨਸ ਦੇ ਕੰਪੈਰੀਜ਼ਨ 'ਤੇ, ਕਿਉਂਕਿ ਉਹਦੇ ਵਿੱਚ ਸੁਪੀਰੀਅਰ ਐਫੀਸ਼ੀਐਂਸੀ ਹੁੰਦੀ ਹੈ, ਕੋਸਟ ਐਡਵਾਂਟੇਜਸ ਹੁੰਦੇ ਆ ਅਤੇ ਅਬਿਲਿਟੀ ਹੁੰਦੀ ਹੈ ਮੀਟ ਕਰਨ ਲਈ ਲਾਰਜ ਮਾਰਕੀਟ ਡਿਮਾਂਡਸ ਨੂੰ। However, both types have their own roles in economic development। ਲੇਕਿਨ ਦੋਨਾਂ ਟਾਈਪਸ ਦੇ ਆਪਣੇ ਆਪਣੇ ਰੋਲਸ ਨੇ ਇਕਨੋਮਿਕ ਡਿਵੈਲਪਮੈਂਟ ਦੇ ਵਿੱਚ। ਲਾਰਜ ਸਕੇਲ ਆਪਰੇਸ਼ਨ ਕੁਝ ਇੰਜੋਏ ਕਰਦੇ ਨੇ ਹਾਇਰ ਪ੍ਰਾਇਓਰਿਟੀ ਅਤੇ ਆਊਟ ਪਰਫਾਰਮ ਕਰਦੇ ਨੇ ਸਮਾਲ ਸਕੇਲ ਯੂਨਿਟਸ ਨੂੰ ਮਾਡਰਨ ਇੰਡਸਟਰੀ ਦੇ ਵਿੱਚ, ਕਿਉਂਕਿ ਕੁਝ ਕਾਰਨਾਂ ਦੀ ਵਜ੍ਹਾ ਨਾਲ। ਹੁਣ ਪਹਿਲਾ ਕਾਰਨ ਹੈ ਇਕਨੋਮੀਜ਼ ਆਫ ਸਕੇਲ ਦੀ ਵਜ੍ਹਾ ਦੇ ਨਾਲ। ਲਾਰਜ ਸਕੇਲ ਇੰਡਸਟਰੀਜ਼ ਇੰਜੋਏ ਸਬਸਟੈਂਸ਼ੀਅਲ ਇਕਨੋਮੀਜ਼ ਆਫ ਸਕੇਲ। ਇਹ ਮਾਸ ਪ੍ਰੋਡਕਸ਼ਨ, ਬਲਕ ਪਰਚੇਜ਼ ਨੂੰ ਇੰਜੋਏ ਕਰਦੇ ਨੇ, ਰਾਈਟ। ਵੈਨ ਪ੍ਰੋਡਕਸ਼ਨ ਇਨਕਰੀਜ਼ਿਜ਼, ਜਦੋਂ ਪ੍ਰੋਡਕਸ਼ਨ ਇਨਕਰੀਜ਼ ਹੁੰਦੀ ਹੈ ਦ ਐਵਰੇਜ ਕਾਸਟ ਪਰ ਯੂਨਿਟ ਫਾਲਸ। ਜਿਹੜੀ ਐਵਰੇਜ ਕਾਸਟ ਪਰ ਯੂਨਿਟ ਹੈ ਉਹ ਡਿੱਗ ਜਾਂਦੀ ਹੈ, ਯਾਨੀ ਘੱਟ ਹੋ ਜਾਂਦੀ ਹੈ, ਡਿਊ ਟੂ ਐਫੀਸ਼ੀਐਂਟ ਯੂਜ਼ ਆਫ ਰਿਸੋਰਸਿਸ ਦੇ ਐਫੀਸ਼ੀਐਂਟ ਯੂਜ਼ ਦੇ ਨਾਲ। ਦਿਸ ਇਨਕਲੂਡ ਟੈਕਨੀਕਲ ਇਕਨੋਮੀਜ਼। ਇਹਦੇ ਨਾਲ ਕੀ ਹੁੰਦਾ, ਟੈਕਨੀਕਲ ਇਕਨੋਮੀਜ਼ ਆਉਂਦੀਆਂ, ਮੈਨੇਜੀਰੀਅਲ ਇਕਨੋਮੀਜ਼ ਆਉਂਦੀਆਂ, ਫਾਈਨੈਂਸ਼ੀਅਲ ਇਕਨੋਮੀਜ਼ ਆਉਂਦੀਆਂ, ਮਾਰਕੀਟਿੰਗ ਇਕਨੋਮੀਜ਼ ਆਉਂਦੀਆਂ, ਟਰਾਂਸਪੋਰਟ ਇਕਨੋਮੀਜ਼ ਆਉਂਦੀਆਂ। ਸਮਾਲ ਸਕੇਲ ਯੂਨਿਟ ਕਾਂਟ ਇੰਜੋਏ ਥੀਸ ਬੈਨੀਫਿਟਸ ਡਿਊ ਟੂ ਲਿਮਿਟਡ ਪ੍ਰੋਡਕਸ਼ਨ। ਜਿਹੜੇ ਛੋਟੇ ਯੂਨਿਟਸ ਹੁੰਦੇ ਨੇ ਉਹ ਇਸ ਬੈਨੀਫਿਟ ਨੂੰ ਨਹੀਂ ਇੰਜੋਏ ਕਰ ਪਾਉਂਦੇ ਕਿਉਂਕਿ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਉਹ ਲਿਮਿਟਡ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਗ੍ਰੇਟਰ ਪ੍ਰੋਡਕਸ਼ਨ ਕਪੈਸਿਟੀ। ਜਿਹੜੇ ਲਾਰਜ ਸਕੇਲ ਆਪਰੇਸ਼ਨਸ ਨੇ ਉਹ ਪ੍ਰੋਡਿਊਸ ਕਰਦੇ ਨੇ ਗੁੱਡਸ ਨੂੰ ਹਿਊਜ ਕੁਆਂਟੀਟੀਜ਼ ਦੇ ਵਿੱਚ ਟੂ ਮੀਟ ਲਾਰਜ ਐਂਡ ਐਕਸਪੈਂਡਿੰਗ ਮਾਰਕੀਟਸ, ਜਿਹਦੇ ਨਾਲ ਉਹ ਲਾਰਜ ਅਤੇ ਐਕਸਪੈਂਡਿੰਗ ਮਾਰਕੀਟ ਦੇ ਵਿੱਚ ਆਪਣੇ ਗੁੱਡਸ ਨੂੰ ਮੀਟ ਕਰ ਸਕਦੇ ਨੇ। ਹਾਇਰ ਪ੍ਰੋਡਕਸ਼ਨ ਵੋਲਿਊਮ ਇਨਸ਼ੋਰ ਸਟੇਬਿਲਿਟੀ ਆਫ ਸਪਲਾਈ। ਜਦੋਂ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ, ਵੋਲਿਊਮ ਜ਼ਿਆਦਾ ਹੁੰਦਾ ਹੈ ਤਾਂ ਉਦੋਂ ਕੀ ਹੁੰਦਾ ਹੈ, ਸਟੇਬਿਲਿਟੀ ਆਫ ਸਪਲਾਈ ਹੁੰਦੀ ਹੈ, ਜਿਹੜੀ ਸਾਡੀ ਸਪਲਾਈ ਹੈ ਉਹ ਸਟੇਬਲ ਰਹਿੰਦੀ ਹੈ। ਅਬਿਲਿਟੀ ਟੂ ਮੀਟ ਬਲਕ ਆਰਡਰਸ, ਇਹਦੇ ਨਾਲ ਆਪਾਂ ਬਲਕ ਆਰਡਰਸ ਨੂੰ ਮੀਟ ਕਰ ਸਕਦੇ ਹਾਂ। ਲੋਅਰ ਰਿਸਕ ਆਫ ਸਟਾਕ ਸ਼ਾਰਟੇਜ, ਇਹਦੇ ਨਾਲ ਜਿਹੜਾ ਸਟਾਕ ਹੈ ਉਹਦੀ ਸ਼ਾਰਟੇਜ ਦਾ ਜਿਹੜਾ ਰਿਸਕ ਹੈ ਉਹ ਘੱਟ ਹੁੰਦਾ ਵੈ, ਕਿਉਂਕਿ ਆਪਾਂ ਬਹੁਤ ਜ਼ਿਆਦਾ ਵੋਲਿਊਮ 'ਤੇ ਪ੍ਰੋਡਿਊਸ ਕਰ ਰਹੇ, ਸ਼ਾਰਟੇਜ ਹੋ ਹੀ ਨਹੀਂ ਸਕਦੀ। Small units produce limited quantities and often fail to meet large demand, especially in competitive market। ਜਿਹੜੇ ਛੋਟੇ ਯੂਨਿਟਸ ਨੇ ਉਹ ਪ੍ਰੋਡਿਊਸ ਕਰਦੇ ਨੇ ਲਿਮਿਟਡ ਕੁਆਂਟੀਟੀਜ਼ ਦੇ ਵਿੱਚ ਅਤੇ ਜ਼ਿਆਦਾਤਰ ਫੇਲ ਹੋ ਜਾਂਦੇ ਨੇ ਮੀਟ ਕਰਨ ਦੇ ਲਈ ਲਾਰਜ ਡਿਮਾਂਡ ਨੂੰ, ਕਿਉਂਕਿ ਕੰਪੀਟੀਟਿਵ ਮਾਰਕੀਟ ਦੀ ਵਜ੍ਹਾ ਦੇ ਨਾਲ। ਕਿ ਕੰਪੀਟੀਟਿਵ ਮਾਰਕੀਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੋਲਿਊਮ 'ਤੇ ਲੋਕ ਪ੍ਰੋਡਿਊਸ ਕਰ ਰਹੇ ਨੇ ਅਤੇ ਸਮਾਲ ਯੂਨਿਟਸ ਕਿਤੋਂ ਉਹਨੂੰ ਕੰਪੀਟ ਕਰ ਸਕਦੇ ਹੈ। ਨੈਕਸਟ ਆਉਂਦਾ ਵੈ ਮਾਡਰਨ ਟੈਕਨੋਲੋਜੀ ਐਂਡ ਇਨੋਵੇਸ਼ਨ। So large scale industries can invest in modern, automated and high tech machinery।
ਜਿਹੜੀ ਲਾਰਜ ਸਕੇਲ ਇੰਡਸਟਰੀਜ਼ ਨੇ ਨਾ ਉਹ ਇਨਵੈਸਟ ਕਰ ਸਕਦੀਆਂ ਨੇ ਮਾਡਰਨ ਆਟੋਮੇਟਿਡ ਅਤੇ ਹਾਈਟੈਕ ਮਸ਼ੀਨਰੀ ਦੇ ਵਿੱਚ, ਜੋ ਕਿ ਲੀਡ ਕਰਦੀਆਂ ਨੇ ਹਾਇਰ ਪ੍ਰੋਡਕਟੀਵਿਟੀ, ਬੈਟਰ ਕੁਆਲਿਟੀ ਪ੍ਰੋਡਕਟ ਅਤੇ ਰਿਡਿਊਸਡ ਲੇਬਰ ਕੋਸਟ ਅਤੇ ਫਾਸਟ ਕੰਸਿਸਟੈਂਟ ਪ੍ਰੋਡਕਸ਼ਨ। ਇਹਦੇ ਨਾਲ ਕੀ ਹੁੰਦਾ ਵਾ, ਜਿਹੜੀ ਪ੍ਰੋਡਕਟੀਵਿਟੀ ਹੈ ਉਹ ਹਾਇਰ ਰਹਿੰਦੀ ਹੈ, ਜਿਹੜੀ ਪ੍ਰੋਡਕਟਸ ਨੇ ਉਹ ਬੈਟਰ ਕੁਆਲਿਟੀ ਦੇ ਰਹਿੰਦੇ ਨੇ, ਅਤੇ ਜਿਹੜੀ ਲੇਬਰ ਕੋਸਟ ਹੈ ਉਹ ਵੀ ਘੱਟ ਜਾਂਦੀ ਹੈ, ਅਤੇ ਜਿਹੜਾ ਪ੍ਰੋਡਕਸ਼ਨ ਹੈ ਉਹ ਵੀ ਫਾਸਟਰ ਅਤੇ ਕੰਸਿਸਟੈਂਟ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਸਮਾਲ ਸਕੇਲ ਇੰਡਸਟਰੀਜ਼ ਆਫਨ ਰਿਲਾਈ ਔਨ ਲੇਬਰ ਇੰਟੈਂਸਿਵ ਔਨ ਟ੍ਰਡੀਸ਼ਨਲ ਟੈਕਨੀਕਸ। ਜਿਹੜੀ ਸਮਾਲ ਸਕੇਲ ਇੰਡਸਟਰੀਜ਼ ਨੇ ਉਹ ਲੇਬਰ ਜਾਂ ਫਿਰ ਟ੍ਰਡੀਸ਼ਨਲ ਟੈਕਨੀਕਸ 'ਤੇ ਹੀ ਰਹਿੰਦੀਆਂ ਨੇ, ਜੋ ਕਿ ਡਿਊ ਟੂ ਲਿਮਿਟਿਡ ਫਾਈਨੈਂਸ਼ੀਅਲ ਕਪੈਸਿਟੀ, ਉਹਨਾਂ ਦੀ ਫਾਈਨੈਂਸ਼ੀਅਲ ਕਪੈਸਿਟੀ ਕਿਉਂਕਿ ਘੱਟ ਹੁੰਦੀ ਹੈ। ਨੈਕਸਟ ਪੁਆਇੰਟ ਆਉਂਦਾ ਲੋਅਰ ਕੋਸਟ ਆਫ ਪ੍ਰੋਡਕਸ਼ਨ ਡਿਊ ਟੂ ਲਾਰਜ ਸਕੇਲ ਪਰਚੇਜ਼ਿੰਗ ਆਫ ਰॉ ਮਟੀਰੀਅਲਸ। ਜਦੋਂ ਲਾਰਜ ਸਕੇਲ ਪਰਚੇਜ਼ ਕਰਦੇ ਨੇ ਰॉ ਮਟੀਰੀਅਲਸ ਨੂੰ, ਐਫੀਸ਼ੀਐਂਟ ਮਸ਼ੀਨਰੀ ਨੂੰ, ਬਲਕ ਪ੍ਰੋਡਕਸ਼ਨ ਹੋ ਜਾਂਦੀ ਹੈ, ਅਤੇ ਲਾਰਜ ਸਕੇਲ ਯੂਨਿਟਸ ਇੰਜੋਏ ਕਰਦੇ ਨੇ ਲੋਅਰ ਕੋਸਟ ਪਰ ਯੂਨਿਟ। ਦਿਸ ਅਲਾਉਜ਼ ਦੈਮ ਟੂ ਆਫਰ ਕੰਪੀਟੀਟਿਵ ਪ੍ਰਾਈਸਿਸ, ਜਿਹਦੇ ਨਾਲ ਉਹ ਕੰਪੀਟੀਟਿਵ ਪ੍ਰਾਈਸਿਸ 'ਤੇ ਗੁੱਡ ਸੇਲ ਕਰ ਸਕਦੇ ਨੇ, ਕੈਪਚਰ ਕਰ ਸਕਦੇ ਨੇ ਲਾਰਜ ਮਾਰਕੀਟ ਸ਼ੇਅਰ ਨੂੰ, ਕਿਉਂਕਿ ਉਹਨਾਂ ਦਾ ਕੋਸਟ ਪਰ ਯੂਨਿਟ ਤਾਂ ਆਲਰੇਡੀ ਘੱਟ ਹੈ, ਸੇਲਸ ਵੱਧ ਸਕਦੀਆਂ ਨੇ ਇਸ ਦੇ ਨਾਲ, ਅਰਨ ਕਰਦੇ ਨੇ ਹਾਇਰ ਪ੍ਰੋਫਿਟ। ਵੇਅਰ ਸਮਾਲ ਸਕੇਲ ਇੰਡਸਟਰੀਜ਼ ਫੇਸ ਹਾਇਰ ਐਵਰੇਜ ਕੋਸਟ ਐਂਡ ਕਾਂਟ ਈਜ਼ੀਲੀ ਕੰਪੀਟ ਵਿਦ ਦ ਪ੍ਰਾਈਸਿੰਗ ਆਫ ਬਿਗ ਫਰਮਸ। ਇੱਥੇ ਕੰਪੀਟਿੰਗ ਆਉਣਾ। ਨੈਕਸਟ ਹੈ ਸਟਰੋਂਗ ਫਾਈਨੈਂਸ਼ੀਅਲ ਪੋਜੀਸ਼ਨ। ਜਿਹੜੀ ਲਾਰਜ ਸਕੇਲ ਇੰਡਸਟਰੀਜ਼ ਹੈ ਉਹਨਾਂ ਕੋਲ ਅਸੈਸ ਹੁੰਦਾ ਵਾ ਬੈਂਕ ਲੋਨ ਦਾ, ਕੈਪੀਟਲ ਮਾਰਕੀਟ ਦਾ, ਗਵਰਨਮੈਂਟ ਸਬਸਿਡੀਜ਼ ਦਾ, ਵੈਂਚਰ ਕੈਪੀਟਲ ਦਾ, ਰਿਟੇਨ ਕਰ ਸਕਦੀਆਂ ਨੇ ਅਰਨਿੰਗਸ ਨੂੰ। ਦਿਸ ਸਟਰੋਂਗਲੀ financial base helps them to undertake expansion, research and diversification। ਇਹ ਕੀ ਮਦਦ ਕਰਦਾ ਵੈ, ਐਕਸਪੈਂਸ਼ਨ ਕਰਨ ਦੇ ਲਈ, ਡਿਵਰਸੀਫਿਕੇਸ਼ਨ ਕਰਨ ਦੇ ਲਈ, ਰਿਸਰਚ ਕਰਨ ਦੇ ਲਈ। ਸਮਾਲ ਸਕੇਲ ਇੰਡਸਟਰੀਜ਼ ਯੂਜ਼ਲੀ ਡਿਪੈਂਡ ਔਨ ਲਿਮਿਟਿਡ ਪਰਸਨਲ ਸੇਵਿੰਗਸ। ਜਿਹੜੀ ਸਮਾਲ ਸਕੇਲ ਇੰਡਸਟਰੀਜ਼ ਹੁੰਦੀਆਂ ਨੇ ਉਹ ਲਿਮਿਟਿਡ ਪਰਸਨਲ ਸੇਵਿੰਗਸ 'ਤੇ ਡਿਪੈਂਡੈਂਟ ਕਰਦੀਆਂ ਨੇ, ਅਤੇ ਸਮਾਲ ਬੈਂਕ ਲੋਨਸ 'ਤੇ ਡਿਪੈਂਡੈਂਟ ਹੁੰਦੀਆਂ ਨੇ। ਇਸ ਵਜ੍ਹਾ ਨਾਲ ਉਹਨਾਂ ਕੋਲ ਫਾਈਨੈਂਸ਼ੀਅਲ ਪੋਜੀਸ਼ਨ ਇੰਨੀ ਵਧੀਆ ਨਹੀਂ ਹੁੰਦੀ। ਨੈਕਸਟ ਹੈ ਸਕਿਲਡ ਐਂਡ ਸਪੈਸ਼ਲਾਈਜ਼ਡ ਵਰਕਫੋਰਸ। ਜਿਹੜੀ ਲਾਰਜ ਇੰਡਸਟਰੀਜ਼ ਨੇ ਅਫੋਰਡ ਕਰ ਸਕਦੀਆਂ ਨੇ, ਅਪੋਇੰਟ ਕਰ ਸਕਦੇ ਨੇ ਐਕਸਪਰਟਸ ਨੂੰ, ਇੰਜੀਨੀਅਰਸ ਨੂੰ, ਅਕਾਊਂਟੈਂਟਸ ਨੂੰ ਅਤੇ ਸੁਪਰਵਾਈਜ਼ਰਸ ਨੂੰ, ਜੋ ਕਿ ਕਿਹਦਾ ਕੀ ਬੈਨੀਫਿਟ ਦਿੰਦੀਆਂ, ਬੈਟਰ ਡਿਸੀਜ਼ਨ ਮੇਕਿੰਗ, ਐਫੀਸ਼ੀਐਂਟ ਮੈਨੇਜਮੈਂਟ ਅਤੇ ਸਾਇੰਟੀਫਿਕ ਪ੍ਰੋਡਕਸ਼ਨ ਪਲੈਨਿੰਗ। ਸਮਾਲ ਸਕੇਲ ਇੰਡਸਟਰੀਜ਼ ਮੋਸਟਲੀ ਰਿਲਾਈ ਔਨ ਓਨਰ ਮੈਨੇਜ ਸਿਸਟਮ ਵਿਦ ਲਿਮਿਟਿਡ ਐਕਸਪਰਟੀਜ਼। ਜੋ ਕਿ ਓਨਰ ਕੀ ਕਰਦਾ, ਬਹੁਤ ਹੀ ਮਤਲਬ ਆਪਣੀ ਜਿਹੜੀ ਮੈਨੇਜਮੈਂਟ ਸਿਸਟਮ ਹੁੰਦਾ ਉਹਦਾ ਕਾਫੀ ਵਧੀਆ ਐਕਸਪਰਟ ਨਹੀਂ ਹੁੰਦਾ, ਅਤੇ ਲਿਮਿਟਿਡ ਐਕਸਪਰਟੀਜ਼ ਹੁੰਦੀ ਉਹਦੇ ਕੋਲ ਮੈਨੇਜੀਰੀਅਲ। ਨੈਕਸਟ ਹੈ ਬੈਟਰ ਮਾਰਕੀਟਿੰਗ ਐਂਡ ਡਿਸਟਰੀਬਿਊਸ਼ਨ। ਜਿਹੜੀ ਲਾਰਜ ਸਕੇਲ ਐਂਟਰਪ੍ਰਾਈਜ਼ਿਜ਼ ਹੈ ਉਹ ਐਡਵਾਂਸ ਮਾਰਕੀਟਿੰਗ ਟੂਲਸ ਯੂਜ਼ ਕਰਦੀ, ਜਿੱਦਾਂ ਨੈਸ਼ਨਲ ਐਡਵਰਟਾਈਜ਼ਿੰਗ, ਡਿਜੀਟਲ ਮਾਰਕੀਟਿੰਗ, ਬ੍ਰਾਂਡ ਬਿਲਡਿੰਗ, ਵਾਈਡ ਡਿਸਟਰੀਬਿਊਸ਼ਨ ਨੈਟਵਰਕਸ। ਦਿਸ ਹੈਲਪਸ ਦੈਮ ਰੀਚ ਨੇਸ਼ਨ ਵਾਈਡ ਐਂਡ ਗਲੋਬਲ ਮਾਰਕੀਟ। ਇਹ ਕੀ ਮਦਦ ਕਰਦੀ ਹੈ ਉਹਨਾਂ ਨੂੰ ਨੇਸ਼ਨ ਵਾਈਡ ਤੱਕ ਪਹੁੰਚਣ ਲਈ ਅਤੇ ਗਲੋਬਲ ਮਾਰਕੀਟਸ ਤੱਕ ਪਹੁੰਚਣ ਲਈ ਮਦਦ ਕਰਦੀ ਹੈ। ਵੈਰਾਜ਼ ਜਿਹੜੀਆਂ ਸਮਾਲ ਸਕੇਲ ਯੂਨਿਟਸ ਹੁੰਦੇ ਨੇ, ਸਮਾਲ ਸਕੇਲ ਯੂਨਿਟਸ ਹੈਵ ਲਿਮਿਟਿਡ ਮਾਰਕੀਟਿੰਗ ਬਜਟ, ਉਹਨਾਂ ਕੋਲ ਮਾਰਕੀਟਿੰਗ ਬਜਟ ਜ਼ਿਆਦਾ ਨਹੀਂ ਹੁੰਦਾ, ਅਤੇ ਨੈਰੋ ਮਾਰਕੀਟ ਏਰੀਆਜ਼ ਹੁੰਦੇ ਨੇ। ਨੈਕਸਟ ਆਉਂਦਾ ਹੈ ਰਿਸਰਚ ਐਂਡ ਡਿਵੈਲਪਮੈਂਟ, RD। ਲਾਰਜ ਸਕੇਲ ਇੰਡਸਟਰੀਜ਼ ਇਨਵੈਸਟ ਹੈਵੀਲੀ ਔਨ ਇਨੋਵੇਸ਼ਨ, ਪ੍ਰੋਡਕਟ ਇੰਪਰੂਵਮੈਂਟ ਐਂਡ ਪ੍ਰੋਸੈਸ ਇਨਹੈਂਸਮੈਂਟ। ਜਿਹੜੇ ਲਾਰਜ ਸਕੇਲ ਨੇ ਉਹ ਬਹੁਤ ਹੀ ਜ਼ਿਆਦਾ ਅਮਾਊਂਟ ਇਨਵੈਸਟ ਕਰਦੇ ਨੇ ਰਿਸਰਚ ਐਂਡ ਡਿਵੈਲਪਮੈਂਟ ਦੇ ਉੱਤੇ, ਇੰਪਰੂਵਮੈਂਟ ਦੇ ਉੱਤੇ, ਪ੍ਰੋਸੈਸ ਇਨਹੈਂਸਮੈਂਟ ਦੇ ਉੱਤੇ, ਜੋ ਕਿ ਇਨਸ਼ੋਰ ਕਰਦੀ ਹੈ ਬੈਟਰ ਕੁਆਲਿਟੀ ਨੂੰ, ਕੋਸਟ ਰਿਡਕਸ਼ਨ ਨੂੰ, ਨਿਊ ਪ੍ਰੋਡਕਟ ਡਿਵੈਲਪਮੈਂਟ ਨੂੰ, ਅਤੇ ਕੰਪੀਟੀਟਿਵ ਐਡਵਾਂਟੇਜ ਨੂੰ। ਹੁਣ ਗੱਲ ਕਰਦੇ ਹਾਂ ਅਬਿਲਿਟੀ ਟੂ ਫੇਸ ਕੰਪੀਟੀਸ਼ਨ। ਜਿਹੜੇ ਲਾਰਜ ਸਕੇਲ ਇੰਡਸਟਰੀਜ਼ ਨੇ ਉਹ ਸਰਵਾਈਵ ਕਰ ਸਕਦੇ ਨੇ ਕੰਪੀਟੀਟਿਵ ਪ੍ਰੈਸ਼ਰ ਦੇ ਵਿੱਚ, ਕਿਉਂਕਿ ਉਹਨਾਂ ਕੋਲ ਘੱਟ ਕੋਸਟ ਹੁੰਦੀ ਹੈ, ਬ੍ਰਾਂਡ ਇਮੇਜ ਸਟਰੋਂਗ ਹੁੰਦੀ ਹੈ, ਲਾਰਜ ਕੈਪੀਟਲ ਬੇਸ ਹੁੰਦਾ ਅਤੇ ਸਕਿਲਡ ਮੈਨੇਜਰਸ ਹੁੰਦੇ, ਜਿਹਦੇ ਨਾਲ ਐਫੀਸ਼ੀਐਂਸੀ ਇੰਸ਼ੋਰਡ ਰਹਿੰਦੀ ਹੈ। ਸਮਾਲ ਸਕੇਲ ਇੰਡਸਟਰੀਜ਼ ਆਫਨ ਸਟਰਗਲ ਟੂ ਕੰਪੀਟ ਵਿਦ ਬਿਗ ਫਰਮਸ। ਜਿਹੜੀਆਂ ਛੋਟੀਆਂ ਇੰਡਸਟਰੀਜ਼ ਨੇ ਉਹ ਜ਼ਿਆਦਾਤਰ ਸਟਰਗਲ ਕਰਦੀਆਂ ਨੇ ਵੱਡੀਆਂ ਫਰਮਸ ਦੇ ਨਾਲ ਕੰਪੀਟ ਕਰਨ ਲਈ, ਸਪੈਸ਼ਲੀ ਇਨ ਗਲੋਬਲਾਈਜ਼ਡ ਮਾਰਕੀਟ। ਨੈਕਸਟ ਹੈ ਸੋਸ਼ਲ ਐਂਡ ਇਕਨੋਮਿਕ contribution. Large scale industries contribute significantly to industrial development, employment generation, export promotion, technological advancement, regional development। ਜਿਹੜੀ ਲਾਰਜ ਸਕੇਲ ਇੰਡਸਟਰੀਜ਼ ਨੇ ਉਹ ਕੰਟਰੀਬਿਊਟ ਕਰਦੀਆਂ ਨੇ ਇੰਡਸਟਰੀਅਲ ਡਿਵੈਲਪਮੈਂਟ ਲਈ। ਇੰਡਸਟਰੀਅਲ ਡਿਵੈਲਪਮੈਂਟ ਵਧੀਆ ਹੁੰਦਾ ਹੈ, ਇੰਪਲੋਇਮੈਂਟ ਜਨਰੇਸ਼ਨ ਹੁੰਦੀ ਹੈ, ਐਕਸਪੋਰਟ ਪ੍ਰਮੋਸ਼ਨ ਹੁੰਦੀ ਹੈ, ਟੈਕਨੋਲੋਜੀਕਲ ਐਡਵਾਂਸਮੈਂਟ ਹੁੰਦੀ ਹੈ, ਅਤੇ ਰੀਜਨਲ ਡਿਵੈਲਪਮੈਂਟ ਹੁੰਦੀ ਹੈ। ਵੇਅਰ ਜਿਹੜਾ ਸਮਾਲ ਸਕੇਲ ਇੰਡਸਟਰੀਜ਼ ਹੈ ਆਲਸੋ ਕੰਟਰੀਬਿਊਟ, ਬਟ ਦੇਅਰ ਇੰਪੈਕਟ ਇਜ਼ ਰਿਲੇਟਿਵਲੀ ਲਿਮਿਟਿਡ। ਲੇਕਿਨ ਉਹਨਾਂ ਦਾ ਜਿਹੜਾ ਇੰਪੈਕਟ ਹੈ ਉਹ ਲਿਮਿਟਿਡ ਹੁੰਦਾ।
ਨੈਕਸਟ ਹੈ ਸਟੇਬਿਲਿਟੀ ਐਂਡ ਕੰਟੀਨਿਊਟੀ। ਜਿਹੜੇ ਲਾਰਜ ਸਕੇਲ ਆਪਰੇਸ਼ਨਸ ਜੀ ਉਹ ਪ੍ਰੋਵਾਈਡ ਕਰਦੇ ਨੇ ਗ੍ਰੇਟਰ ਸਟੇਬਿਲਿਟੀ ਇਨ ਪ੍ਰੋਡਕਸ਼ਨ ਦੇ ਵਿੱਚ ਸਟੇਬਿਲਿਟੀ ਬਹੁਤ ਵਧੀਆ ਹੁੰਦੀ ਹੈ, ਸਪਲਾਈ ਦੇ ਵਿੱਚ ਕੰਸਿਸਟੈਂਸੀ ਹੁੰਦੀ ਹੈ, ਰਿਲਾਇਬਿਲਿਟੀ ਇਨ ਮੀਟਿੰਗ ਆਰਡਰਸ ਨੂੰ ਮੀਟ ਕਰਨ ਲਈ ਰਿਲਾਇਬਲ ਹੁੰਦੇ ਨੇ, ਲੌਂਗ ਟਰਮ ਬਿਜ਼ਨਸ ਕੰਟੀਨਿਊਟੀ ਰਹਿੰਦੀ ਹੈ, ਸਟੇਬਲ ਰਹਿੰਦਾ ਹੈ ਬਿਜ਼ਨਸ। ਇੱਥੇ ਜਿਹੜਾ ਸਮਾਲ ਸਕੇਲ ਯੂਨਿਟ ਹੈ ਉਹ ਫੇਸ ਕਰਦਾ ਫਰੀਕੁਐਂਟ ਇੰਟਰਪਸ਼ਨਸ ਡਿਊ ਟੂ ਲਿਮਿਟਡ ਰਿਸੋਰਸਿਸ, ਲੇਬਰ ਇਸ਼ੂਜ਼ ਔਰ ਰॉ ਮਟੀਰੀਅਲ ਸ਼ਾਰਟੇजेस, ਲੇਬਰ ਇਸ਼ੂ, ਲਿਮਿਟਡ ਰਿਸੋਰਸਿਸ ਦੀ ਵਜ੍ਹਾ ਨਾਲ ਉਹ ਫੇਸ ਕਰਦਾ ਰਹਿੰਦਾ ਹੈ ਫਰੀਕੁਐਂਟ ਇੰਟਰਪਸ਼ਨ। ਐਬਿਲਿਟੀ ਟੂ ਟੇਕ ਰਿਸਕ, ਹੁਣ ਜਿਹੜਾ ਲਾਰਜ ਸਕੇਲ ਇੰਡਸਟਰੀਜ਼ ਹੈ ਕੈਨ ਟੇਕ ਰਿਸਕ, ਉਹ ਰਿਸਕ ਲੈ ਸਕਦਾ ਹੈ ਇਨ ਨਿਊ ਪ੍ਰੋਡਕਟ ਲਾਂਚਿਸ, ਨਵੇਂ ਪ੍ਰੋਡਕਟ ਨੂੰ ਲਾਂਚ ਕਰਨ ਦੇ ਲਈ, ਐਕਸਪੋਰਟ ਮਾਰਕੀਟ ਦੇ ਵਿੱਚ ਐਕਸਪੋਰਟ ਕਰਨ ਦੇ ਲਈ, ਟੈਕਨੋਲੋਜੀਕਲ ਐਕਸਪੈਰੀਮੈਂਟੇਸ਼ਨਸ ਲਈ, ਡਾਇਵਰਸੀਫਿਕੇਸ਼ਨ ਦਾ ਰਿਸਕ ਲੈ ਸਕਦੀ ਹੈ। ਦਿਸ ਇਜ਼ ਪੋਸੀਬਲ ਡਿਊ ਟੂ ਸਟਰੋਂਗ ਫਾਈਨੈਂਸ਼ੀਅਲ ਸਟਰੈਂਥ ਐਂਡ ਫਾਈਨੈਂਸ਼ੀਅਲ ਬੇਸ, ਇੱਕ ਸਟਰੋਂਗ ਫਾਈਨੈਂਸ਼ੀਅਲ ਬੇਸ ਹੋਣ ਦੀ ਵਜ੍ਹਾ ਨਾਲ ਇਹ ਸਾਰੀਆਂ ਚੀਜ਼ਾਂ ਪੋਸੀਬਲ ਹੈ। ਸਮਾਲ ਸਕੇਲ ਯੂਨਿਟਸ ਜਨਰਲੀ ਅਵੋਇਡ ਰਿਸਕੀ ਵੈਂਚਰਸ ਡਿਊ ਟੂ ਫੇਅਰ ਆਫ ਲੌਸਿਸ, ਜਿਹੜੇ ਸਮਾਲ ਸਕੇਲ ਯੂਨਿਟਸ ਨੇ ਉਹ ਜਰਨਲੀ ਇੱਦਾਂ ਦੇ ਵੈਂਚਰਸ ਕਰਨ ਤੋਂ ਕਤਰਾਉਂਦੇ ਨੇ ਕਿਉਂਕਿ ਉਹਨਾਂ ਕੋਲ ਲੌਸਿਸ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ ਅਤੇ ਰਿਸਕ ਲੈਣ ਤੋਂ ਡਰਦੇ ਨੇ ਕਿਉਂਕਿ ਉਹਨਾਂ ਕੋਲ ਸਟਰੋਂਗ ਫਾਈਨੈਂਸ਼ੀਅਲ ਬੇਸ ਨਹੀਂ ਹੁੰਦਾ। ਸੋ ਕੰਕਲੂਜਨ 'ਚ ਆਪਾਂ ਇਹੀ ਕਹਿ ਸਕਦੇ ਜਿਹੜੇ ਲਾਰਜ ਸਕੇਲ ਆਪਰੇਸ਼ਨਸ ਹੈ ਉਹ ਰਿਸੀਵ ਕਰਦੇ ਨੇ ਗ੍ਰੇਟਰ ਪ੍ਰਾਇਓਰਿਟੀ ਇਨ ਇੰਡਸਟਰੀਅਲ ਡਿਵੈਲਪਮੈਂਟ ਦੇ ਵਿੱਚ ਇੰਡਸਟਰੀ ਦੀ ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ ਤਾਂ ਲਾਰਜ ਸਕੇਲ ਆਪਰੇਸ਼ਨਸ ਜ਼ਿਆਦਾ ਪ੍ਰਾਇਓਰਿਟੀ ਲੈਂਦੇ ਨੇ ਕਿਉਂਕਿ they have ability to produce at lower cost, use advanced technology, meet large market demand and maintain strong financial and managerial capability. They are more efficient, competitive and stable, ਇਹ ਜ਼ਿਆਦਾ efficient ਹੁੰਦੀਆਂ ਨੇ, competitive ਹੁੰਦੀਆਂ ਨੇ, stable ਹੁੰਦੀਆਂ ਨੇ comparative to small scale industries. However, both large and small scale industries are essential for balanced economic growth. ਦੋਨੋਂ ਹੀ economic growth ਦੇ ਲਈ ਜ਼ਰੂਰੀਆਂ ਹੁੰਦੀਆਂ ਨੇ। while large scale industries operate on efficiency and mass production, ਜਿਹੜੀ large scale industries ਹੁੰਦੀਆਂ ਨੇ ਉਹ efficiency ਦੇ ਉੱਤੇ ਕੰਮ ਕਰਦੀਆਂ ਨੇ ਅਤੇ mass production 'ਚ ਕੰਮ ਕਰਦੀਆਂ ਨੇ, while the small scale industries support employment, regional development and traditional skills. ਜਿਹੜੀ ਸਮਾਲ ਸਕੇਲ ਇੰਡਸਟਰੀਜ਼ ਹੁੰਦੀਆਂ ਨੇ ਉਹ ਇੰਪਲੋਇਮੈਂਟ ਕ੍ਰੀਏਟ ਕਰਨ 'ਚ ਮਦਦ ਕਰਦੀਆਂ ਨੇ, ਰੀਜਨਲ ਡਿਵੈਲਪਮੈਂਟ ਕਰਨ 'ਚ ਮਦਦ ਕਰਦੀਆਂ ਨੇ, ਟ੍ਰੈਡੀਸ਼ਨਲ ਸਕਿੱਲਸ ਨੂੰ ਪ੍ਰਮੋਟ ਕਰਦੀ ਹੈ। ਦੇਅਰਫੋਰ ਅ ਬੈਲੈਂਸਡ ਅਪਰੋਚ ਇਜ਼ ਨੀਡਿਡ ਟੂ ਇਨਸ਼ੋਰ ਦ ਗਰੋਥ ਆਫ ਬੋਥ ਸੈਕਟਰਸ। ਇੱਕ ਬੈਲੈਂਸ ਅਪਰੋਚ ਸਾਨੂੰ ਯੂਜ਼ ਕਰਨੀ ਚਾਹੀਦੀ ਹੈ ਦੋਨਾਂ ਸੈਕਟਰਸ ਦੇ ਵਿੱਚ ਗਰੋਥ ਲਈ ਇਨ ਦ ਇੰਡਸਟਰੀਅਲ ਇਕਨੋਮੀ ਦੇ ਵਿੱਚ। I hope these questions are clear to you.